वाहिगुरु जी का खालसा वाहिगुरु जी की फतेह। पहरेदार चैनल देख रहे दर्शकों का मैं रीना रतू स्वागत करती हाँ। हाजिर हाँ थोड़े लिए अज का मुद्दा प्रोग्राम लैके। साडा अज का मुद्दा है श्री गुरु ग्रंथ साहिब की जो बेअदबी की गई सी उसके संबंध के जो संघर्ष पखिया से उसको शांत करने के लिए बादल सरकार ने कुछ अहम फैसले लए हैं। तो शहीदी समागम विखे सिख संगत ने भी कुछ अहम फैसले लए हैं। साडा अज का मुद्दा इन्हां अहम फैसलों बारे। साढ़े नाल स्टूडियो मौजूद ने पहरेदार के मुख संपादक सरदार जसपाल सिंह हेरा जी। वीर जी वाहेगुरु जी का खालसा वाहेगुरु जी की फतेह। सिख संगत वालों जो संघर्ष विटिया गया है उसनू शांत करने के लिए सरकार अहम फैसले ले चुकी है। दूसरे पास संगत भी इस संघर्ष को ठंडा नहीं पैन दे रही। संगत ने भी कुछ अहम फैसले ले हैं। सब तो पहला साढ़े दर्शकों को यह दसो कि बादल सरकार ने DGP सुमेध सैनी की छुट्टी कर दी है। आखिर सरकार ने यह फैसला क्यों लिया तो इसका आने वाले दिनों के पंजाब उपर की प्रभाव पवेगा? बीबा जिस तरह तुसीं गल कीती आ कि अज जिहड़ा असीं मुद्दा विचार रहे हैं उहदे विच बादल सरकार वल्लों जिहड़ी कोशिश कीती जा रही आ कि इस समय सिख संगतां ने जिहड़ियां गुरु साहिब दी जिहड़ी बेअदबी हुई आ उहदे विरोध विच शांतमई ढंग दे नाल संघर्ष करदियां संगतां नूं गोलियां दे नाल शहीद करन दे विरोध विच ते गुरु साहब की बेअदबी का दोष है जिहड़ा वह अमृतधारी सिंघां दे लाउण दे विरोध दे विच जिस तरह समुचा सिख पंथ है जिहड़ा वह सड़कां ते उतरिया बादल सरकार दे विरोध दे विच उतरिया पूरा पंजाब आ जिहड़ा वह एक तरह रोह ते रोस दा जिहड़ा अवाला जिहड़ा पूरे पंजाब दे विच चारे पासे विखाई दे रहा। सो मुख रूप दे विच जिहड़ा रोह दा निशाना है वह बादल के ने संगतां ने जिहड़ियां वह बादल दे श्रोमणी कमेटी मैंबर बादल दे विधायक बादल दे वजीर इत्थों तक कि सुखबीर बादल किसी नूं भी बख्श नहीं रही। सो संगतां दा गुस्सा है जिहड़ा वह उबल रहा तो वह मतलब चाहुंदियां ने कि यह जिहड़े कौम के गदार मतलब उन्होंने लग रहे हैं कि यह कौम के गदार ने जिन्हां ने कौम की पिठ च भी तो कौम की छाती च भी छुरा मारिया। सो बादल के इस स्थिति दे विच पहुँच चुके ने कि अज कौम आ जिहड़ी उन्हां नूं सिर्फ तो सिर्फ नफरत की नज़र नाल देख रही है। सो इस जिहड़ा कौम का गुस्से का आवाज़ है उन्हूं ठंडा करन दे लई क्योंकि जिहड़ा पंजाब पुलिस का मुखी है हुण तक जिहड़ी धारणा उहदे बारे पहली गल तो कि जिहड़ा उहदा पुरातन रोल है खास करके जो खाड़कूवाद का समा सी उस वेले जिहड़ा इस सुमेध सैनी का रोल रहा जिस तरह इन्हें निर्दोष नौ सिख नौजवानों का कतलेआम किया इस व्यक्ति ने उस नूं लैके आम सिख आ जिहड़ा इस पुलिस अफसर नफरत करता है। तो बादल सरकार ने जदों इहनूं DGP बनाता उदों भी मतलब बादल सरकार की टोए टोए हुई सी लोगों ने बहुत मतलब इस बारे उस गल नूं बुरा मनाया सी बादल सरकार की रज के आलोचना सी जिहड़ी पंथ दर्दियां ने कीती सी। ते अज दी तरीक दे विच जदों गुरु ग्रंथ ते हमले हो रहे ने गुरु पंथ ते हमले हो रहे ने उस वेले भी आम सिख आ जिहड़ा वो ठीक है कि बादल उन्हां दे निशाने ते ने उन्हां लगता है कि बादल है जिहड़ा वो क्योंकि भगवा ब्रिगेड के कहाड़े का दस्ता जो हुक्म उत्थों आउंदा उहनूं उस हुक्म के अनुसार पंजाब दे विच सिखां विरुद्ध कार्रवाई करी जांदा परंतु नाल दी नाल उन्हां नूं वो ये लगता कि जो कुछ बादल कर रहा सिखां दे विरुद्ध जिहड़ी गोली चली है शांतमई सिखां ते ते उहदे विच संगतां नूं सिख संगतां दा जिहड़ा लगता कि ये सारा कुछ आ जिहड़ा इहदे पिछे सुमेध सैनी आ कि उस व्यक्ति दे इशारे ते पुलिस ने शांतमई संघर्ष कर रही संगतां ते जाप कर रही संगतां ते अन्ने वाह गोली चलवाई आ। पहलां गुरु ग्रंथ साहिब चोरी होए उहदा कोई खुरा खोज लभण की कोशिश नहीं की फिर जिहड़े वो पोस्टर लगे चेतावनी भरे पोस्टर लगे फिर कुछ नहीं किया फिर बरगाड़ी दीआं गलियां दे विच गुरु साहिब दे अंकां दा अपमान होया मतलब जो ये सारा कुछ आ जिहड़ा सिख संगतां ने जिहड़ियां ये महसूस करदियां सी कि इहदे पिछे सुमेध सैनी की जिहड़ी सिख विरोधी सोच आ वो किते ना किते काम कर दी है। सो निशाना जिथे बादल के सी उथे नाल दी नाल सुमेध सैनी भी सी। सो बादल क्या नूं ये लग्या कि पहला सुमेध सैनी की बली आ जिहड़ी वह इस वेले देनी जरूरी है कि जदों तक सुमेध सैनी नूं लांभे नहीं किया जाता उदों तक सिख संगतां दे मनां दे विच रोह ते रोस आ जिहड़ा वो ठंडा नहीं होना। दूसरी गल जिहड़ा
ਨੌਜਵਾਨ ਨੇ ਪੰਜ ਗ੍ਰਾਈ ਖੁਰਦ ਦੇ ਰੁਪਿੰਦਰ ਸਿੰਘ ਖਾਲਸਾ ਸੀ ਉਹਦਾ ਭਰਾ ਜਸਵਿੰਦਰ ਸਿੰਘ, ਜਿਨ੍ਹਾਂ 'ਤੇ ਪੂਰੀ ਤਰ੍ਹਾਂ ਝੂਠਾ ਕੇਸ ਆ ਜਿਹੜਾ ਉਹ ਅੱਜ ਕੱਲ੍ਹ ਪੂਰੀ ਤਰ੍ਹਾਂ ਨਿੱਖਰ ਕੇ ਸਾਹਮਣੇ ਆ ਗਈ ਆ ਕਿ ਪੁਲਿਸ ਨੇ ਉਹਨਾਂ ਨੂੰ 6 ਦਿਨ ਪੁਲਿਸ ਹਿਰਾਸਤ 'ਚ ਰੱਖਿਆ, ਪੁਲਿਸ ਰਿਮਾਂਡ 'ਤੇ ਰੱਖਿਆ। ਜਿਹੜੇ 2 ਦਿਨ ਪਹਿਲਾਂ ਜਿਹੜਾ ਉਹਦਾ ਜਸਵਿੰਦਰ ਸਿੰਘ ਛੋਟਾ ਭਰਾ ਰੁਪਿੰਦਰ ਖਾਲਸੇ ਦਾ, ਉਹ 2 ਦਿਨ ਪਹਿਲਾਂ ਉਹਨੂੰ ਨਜਾਇਜ਼ ਹਿਰਾਸਤ ਵਿੱਚ ਰੱਖਿਆ ਅਤੇ 6 ਦਿਨ ਜਿਹੜਾ ਮਤਲਬ ਰਿਮਾਂਡ ਲੈ ਕੇ ਜੱਜ ਵੱਲੋਂ ਰਿਮਾਂਡ ਲੈ ਕੇ ਰੱਖਿਆ, ਅਤੇ 8 ਦਿਨ ਅੰਨਾ ਤਸ਼ੱਦਦ ਕਰਕੇ ਵੀ ਉਹਨਾਂ ਦੋਨਾਂ ਭਰਾਵਾਂ ਤੋਂ ਕੁਛ ਵੀ ਬਰਾਮਦ ਨਹੀਂ ਕਰ ਸਕੇ। ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ ਮੰਨਿਆ ਜਾਂਦਾ ਕਿ ਉਸ ਸਰੂਪ ਦੇ ਜਿਹੜੇ ਅੰਗ ਨੇ ਉਹਨਾਂ ਦਾ ਕਤਲੇਆਮ ਕਰਕੇ ਬਰਗਾੜੀ ਦੀਆਂ ਗਲੀਆਂ ਦੇ ਵਿੱਚ ਉਹਨਾਂ ਨੂੰ ਰੋਲਿਆ ਗਿਆ ਸੀ, ਕੁਛ ਵੀ ਉਹਨਾਂ ਦੋਨਾਂ ਸਿੱਖ ਨੌਜਵਾਨਾਂ ਤੋਂ ਪੁਲਿਸ ਆ ਜਿਹੜੀ ਨਾ ਕੁਛ ਬਰਾਮਦ ਕਰਵਾ ਸਕੀ ਆ ਨਾ ਉਹਨਾਂ ਤੋਂ ਕੁਛ। ਹਾਲਾਂਕਿ ਪੁਲਿਸ ਦੇ ਸਾਹਮਣੇ ਤਾਂ ਆਪਾਂ ਕਹਿੰਦੇ ਹਾਂ ਕਿ ਭੂਤਨੇ ਵੀ ਨੱਚਦੇ ਨੇ, ਜੋ ਮਰਜ਼ੀ ਕਿਸੇ ਤੋਂ ਕਹਾ ਲਵੇ, ਫਿਰ ਵੀ ਉਹਨਾਂ ਸਿਰੜੀ ਨੌਜਵਾਨਾਂ ਤੋਂ ਪੁਲਿਸ ਆ ਜਿਹੜਾ ਉਹ ਆਪਣੇ ਅਨੁਸਾਰ ਕੋਈ ਬਿਆਨ ਨਹੀਂ ਦਵਾ ਸਕੀ। ਸੋ ਇਹ ਜਿਹੜਾ ਨੰਗਾ ਚਿੱਟਾ ਝੂਠ ਸੀ ਅੱਜ, ਕਿਉਂਕਿ ਜੱਜ ਨੇ ਉਹਨਾਂ ਨੌਜਵਾਨਾਂ ਨੂੰ 14 ਦਿਨ ਲਈ ਜੇਲ੍ਹ ਭੇਜਤਾ, ਉਹਨਾਂ ਦਾ ਪੁਲਿਸ ਰਿਮਾਂਡ ਨਹੀਂ ਦਿੱਤਾ ਅੱਗੋਂ। ਸੋ ਇਹ ਜਿਹੜਾ ਪੁਲਿਸ ਦਾ ਨੰਗਾ ਚਿੱਟਾ ਝੂਠ ਸੀ ਇਹ ਪੂਰੀ ਤਰ੍ਹਾਂ ਸਾਹਮਣੇ ਆ ਗਿਆ ਕਿ ਜਾਣ ਬੁੱਝ ਕੇ ਇੱਕ ਸਾਜਿਸ਼ ਅਧੀਨ ਇਹ ਸਾਰਾ ਦੋਸ਼ ਆ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਦਾ ਉਹ ਅੰਮ੍ਰਿਤਧਾਰੀ ਸਿੰਘਾਂ ਦੇ ਸਿਰ ਪਾਇਆ ਗਿਆ। ਸੋ ਇਹ ਸਾਜਿਸ਼ ਆ ਜਿਹੜੀ ਇਹ ਮੰਨਿਆ ਜਾਂਦਾ ਕਿ ਸੁਮੇਧ ਸੈਣੀ ਦੇ ਦਿਮਾਗ ਦੀ ਉਪਜ ਸੀ। ਸੋ ਬਾਦਲ ਕਿਆਂ ਨੂੰ ਇਹ ਲੱਗਿਆ ਕਿ ਜਦੋਂ ਤੱਕ ਸੁਮੇਧ ਸੈਣੀ ਨੂੰ ਅਸੀਂ ਪਾਸੇ ਨਹੀਂ ਕਰਦੇ ਉਦੋਂ ਤੱਕ ਗੁੱਸਾ ਹੈ ਜਿਹੜਾ ਇਹ ਠੰਡੇ ਹੋਣ ਵਾਲੇ ਪਾਸੇ ਨਹੀਂ ਤੁਰੂਗਾ। ਸੋ ਉਹਨਾਂ ਨੇ ਮਜਬੂਰੀ ਬਸ ਉਹਨਾਂ ਨੇ ਆਪਣੀ ਚਮੜੀ ਬਚਾਉਣ ਦੇ ਲਈ ਸੁਮੇਧ ਸੈਣੀ ਦੀ ਬਲੀ ਆ ਜਿਹੜੀ ਉਹ ਦਿੱਤੀ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਕੀ ਨਤੀਜਾ ਹੋਊਗਾ ਇਹ ਹਾਲੇ ਵੇਖਣ ਵਾਲੀ ਗੱਲ ਆ ਕਿ ਨਵਾਂ DGP ਆ ਜਿਹੜਾ ਉਹ ਕਿਸ ਲਾਈਨ 'ਤੇ ਤੁਰਦਾ ਵਾ, ਬਾਦਲ ਸਰਕਾਰ ਆ ਜਿਹੜੀ ਉਹ ਹੁਣ ਅੱਗੋਂ ਕਿਸ ਲਾਈਨ 'ਤੇ ਤੁਰਦੀ ਆ ਇਹ ਹਾਲੇ ਵੇਖਣ ਵਾਲੀ ਗੱਲ ਆ। ਪਰੰਤੂ ਅੱਜ ਜਿਹੜਾ ਸੁਮੇਧ ਸੈਣੀ ਨੂੰ ਬਾਦਲ ਨੂੰ ਹਟਾਉਣਾ ਪਿਆ ਇਹ ਸਿੱਖ ਸੰਗਤਾਂ ਦੀ ਇੱਕ ਵੱਡੀ ਜਿੱਤ ਆ ਅਤੇ ਬਾਦਲ ਕਿਆਂ ਦੇ ਝੂਠ ਦੀ ਬਹੁਤ ਵੱਡੀ ਹਾਰ ਆ। ਸ਼੍ਰੋਮਣੀ ਕਮੇਟੀ ਨੇ ਵੀ 5 ਪਿਆਰਿਆਂ ਦੀ ਮੁਅੱਤਲੀ ਖਤਮ ਕਰ ਦਿੱਤੀ ਹੈ, ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਦੇਖੋ ਬੀਬਾ, ਆਪਾਂ ਜਿਵੇਂ ਪਹਿਲਾਂ ਗੱਲ ਕੀਤੀ ਸੀ ਕਿ ਬਾਦਲ ਸਰਕਾਰ ਨੂੰ ਇਸ ਵੇਲੇ ਜਿਹੜਾ ਇਹ ਸਿੱਖ ਸੰਘਰਸ਼ ਆ ਜਿਹੜਾ ਕੌਮ ਦਾ ਸੰਘਰਸ਼ ਬਣ ਚੁੱਕਿਆ ਅਤੇ ਬਾਦਲ ਸਰਕਾਰ ਆਏ ਦਿਨ ਗਲਤੀਆਂ ਕਰਕੇ ਮਤਲਬ ਅੱਗੇ ਦੀ ਅੱਗੇ ਡੂੰਘੀ ਖੱਡ ਸੀ ਜਿਹੜੀ ਉਹਦੇ ਵਿੱਚ ਫਸਦੀ ਗਈ ਆ। ਸੋ ਹੁਣ ਉਹ ਕੋਸ਼ਿਸ਼ ਕਰ ਰਹੇ ਨੇ ਕਿ ਕਿਸੇ ਤਰ੍ਹਾਂ ਅਸੀਂ ਜਿਹਨੂੰ ਆਪਾਂ ਅੰਗਰੇਜ਼ੀ 'ਚ ਡੈਮੇਜ ਕੰਟਰੋਲ ਕਹਿ ਦਿੰਦੇ ਹਾਂ ਕਿ ਜਿੰਨਾ ਨੁਕਸਾਨ ਹੋਇਆ ਉਹਨੂੰ ਹੌਲੀ ਹੌਲੀ ਕਰਕੇ ਭਰਿਆ ਜਾ ਸਕੇ। ਸੋ ਉਹਨਾਂ ਨੇ ਪਹਿਲਾਂ ਤਾਂ ਉਹ ਜਿਹੜਾ ਮੁੱਖ ਨਿਸ਼ਾਨਾ ਮਤਲਬ ਸਿੱਖ ਸੰਗਤਾਂ ਦਾ DGP ਸੀ ਕਿ ਇਹ ਵਿਅਕਤੀ ਆ ਜਿਹੜਾ ਇਹ ਸਿੱਖ ਦੁਸ਼ਮਣ ਵਿਅਕਤੀ ਆ, ਇਹ ਸਿੱਖਾਂ ਵਿਰੁੱਧ ਸਾਜਿਸ਼ ਘੜਨ ਵਾਲਾ ਵਿਅਕਤੀ ਆ, ਇਹ ਜਿਹੜਾ ਕੁਝ ਵੀ ਇਸ ਵੇਲੇ ਪੰਜਾਬ ਦੇ ਵਿੱਚ ਵਾਪਰ ਰਿਹਾ ਇਹਦਾ ਸ਼ੈਤਾਨ ਦਿਮਾਗ ਉਹਦੇ ਪਿੱਛੇ ਕੰਮ ਕਰਦਾ। ਅਤੇ ਉਸ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਗੱਲ ਸਾਹਮਣੇ ਆਈ ਕਿ ਜਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ 5 ਪਿਆਰਿਆਂ ਦੀ ਉਹ ਮਹਾਨ ਪਰੰਪਰਾ, ਉਹ ਮਹਾਨ ਪਿਰਤ, ਉਹ ਮਹਾਨ ਰਵਾਇਤ ਜਿਹਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੁਦ ਆਪਣੇ ਹੱਥੀਂ ਸਥਾਪਿਤ ਕੀਤਾ ਸੀ, ਉਸ ਮਹਾਨ ਪਰੰਪਰਾ ਨੂੰ, ਰਵਾਇਤ ਨੂੰ, ਪਿਰਤ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, 5 ਪਿਆਰਿਆਂ ਨੂੰ ਮੁਅੱਤਲ ਕਰ ਦਿੱਤਾ। ਅਤੇ ਉਹਦੇ ਨਾਲ ਜਿਹੜਾ ਕੌਮ ਦੇ ਗੁੱਸੇ ਦਾ, ਕੌਮ ਦੇ ਰੋਹ ਦਾ, ਕੌਮ ਦੇ ਵਿਦਰੋਹ ਦਾ ਜਿਹੜਾ ਮਤਲਬ ਲਾਵਾ ਸੀ ਉਹ ਸਿਖਰਾਂ 'ਤੇ ਪਹੁੰਚ ਗਿਆ ਕਿ ਹੁਣ ਜਦੋਂ ਇਹਨਾਂ ਨੇ ਕੌਮ ਦੀ ਜਿਹੜੀ ਸਰਵਉੱਚ ਇੱਕ ਸੰਸਥਾ ਹੈ, ਕੌਮ ਨੂੰ ਅਗਵਾਈ ਦੇਣ ਵਾਲੀ ਸਰਵਉੱਚ ਸੰਸਥਾ ਹੈ, ਜਦੋਂ ਇਹਨਾਂ ਨੇ ਉਸ ਨੂੰ ਹੱਥ ਪਾ ਲਿਆ, 5 ਪਿਆਰਿਆਂ ਤੱਕ ਨੂੰ ਮੁਅੱਤਲ ਕਰ ਦਿੱਤਾ, ਤਾਂ ਇਸ ਤੋਂ ਬਾਅਦ ਕੋਈ ਗੱਲ ਆ ਜਿਹੜੀ ਉਹ ਬਾਕੀ ਨਹੀਂ ਰਹਿ ਜਾਂਦੀ। ਮਤਲਬ ਸਮੁੱਚੀ ਕੌਮ ਇਸ ਜੋ ਉਹਨਾਂ ਨੇ ਮਤਲਬ ਐਡਾ ਭਿਆਨਕ ਗਲਤ ਫੈਸਲਾ ਲਿਆ ਸੀ, ਉਸ ਫੈਸਲੇ ਦੇ ਵਿਰੋਧ 'ਚ ਸੂਚੀ ਕੌਮ ਆ ਜਿਹੜੀ ਉਹ ਡਟ ਗਈ ਕਿ 5 ਪਿਆਰਿਆਂ ਦੀ ਮੁਅੱਤਲੀ ਆ ਜਿਹੜੀ ਇਹ ਕਿਸੇ ਵੀ ਕੀਮਤ 'ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੋ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਕਿ ਬਾਦਲ ਸਰਕਾਰ ਜਦੋਂ ਉਹਨਾਂ ਨੂੰ ਲੱਗ ਰਿਹਾ ਕਿ ਸਾਡਾ ਮਤਲਬ ਅੰਤ ਆ ਜਿਹੜਾ ਉਹ ਇਸ ਸੰਘਰਸ਼ ਆ ਜਿਹੜਾ ਉਹ ਇਸ ਸੰਘਰਸ਼ ਕਾਰਨ ਜਿਹੜਾ ਸਾਡਾ ਅੰਤ ਆ ਉਹ ਨੇੜੇ ਆ ਰਿਹਾ, ਸੋ ਉਹ ਇਸ ਪਾਸੇ ਜਿਹੜਾ ਡੈਮੇਜ ਕੰਟਰੋਲ ਵਾਲੇ ਪਾਸੇ ਤੁਰੇ ਹੋਏ ਸੀ ਉਹਨਾਂ ਨੇ ਮਤਲਬ ਬਿਨਾਂ ਦੇਰੀ ਕੀਤਿਆਂ ਕਿ ਇਸ ਗੱਲ ਨੂੰ ਕੌਮ ਨੇ, ਕੌਮ ਦੀਆਂ ਭਾਵਨਾਵਾਂ ਨਾਲ ਜੁੜੀ ਹੋਈ ਗੱਲ ਆ, ਜਿਸ ਤਰ੍ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਕੌਮ ਦੀਆਂ ਭਾਵਨਾਵਾਂ ਨਾਲ ਜੁੜੀ ਹੋਈ ਆ, ਸਿੱਧੀ ਉਹਨਾਂ ਦੇ ਮਨ ਦੇ ਨਾਲ
ਨਾਲ ਜੁੜੀ ਹੋਈ ਆ, ਸ਼ਰਧਾ ਦੇ ਨਾਲ ਜੁੜੀ ਹੋਈ ਆ। ਉਸੇ ਹੀ ਤਰ੍ਹਾਂ ਜਿਹੜੀ ਪੰਜ ਪਿਆਰਿਆਂ ਵਾਲੀ ਪਿਰਤ ਆ, ਉਹ ਵੀ ਕੌਮ ਦੀਆਂ ਭਾਵਨਾਵਾਂ ਨਾਲ, ਅੰਤਰੀਬ ਭਾਵਨਾਵਾਂ ਨਾਲ ਜੁੜੀ ਹੋਈ ਆ। ਇਹਦੀ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਸ ਗੱਲ ਨੂੰ ਮਹਿਸੂਸ ਕਰਕੇ ਉਹਨਾਂ ਨੇ ਪੰਜ ਪਿਆਰਿਆਂ ਦੀ ਜਿਹੜੀ ਮੁਅੱਤਲੀ ਆ ਉਹ ਬਹਾਲ ਕਰ ਦਿੱਤੀ ਆ ਕਿ ਅਸੀਂ ਮਤਲਬ ਉਹ ਰੱਦ ਕਰਦੇ ਹਾਂ। ਇਹ ਵੀ ਗੱਲ ਸਾਹਮਣੇ ਆਈ ਆ ਕਿ ਇਹ ਜਿਹੜੀ ਮਤਲਬ ਕਾਹਲੀ ਦੇ ਵਿੱਚ ਪੰਜ ਪਿਆਰਿਆਂ ਦੀ ਮੁਅੱਤਲੀ ਕੀਤੀ ਗਈ ਸੀ, ਕਿਤੋਂ ਨਾ ਕਿਤੋਂ ਮਤਲਬ ਇਹ ਇਸ ਤਰ੍ਹਾਂ ਦੀਆਂ ਕੁਛ ਅਫਵਾਹਾਂ ਵੀ ਉੱਡਦੀਆਂ ਨੇ ਅਤੇ ਡਰਿਆ ਬੰਦਾ ਹੋਰ ਵੀ ਡਰਦਾ ਕਿ ਕਿਤੋਂ ਨਾ ਕਿਤੋਂ ਬਾਦਲਾਂ ਤੱਕ ਇਹ ਗੱਲ ਪਹੁੰਚੀ ਸੀ ਕਿ ਪੰਜ ਪਿਆਰੇ ਨੇ ਜਿਹੜੇ ਉਹ ਪਹਿਲਾਂ ਪੰਜ ਜਥੇਦਾਰਾਂ ਨੂੰ ਮੁਅੱਤਲ ਕਰਨਗੇ, ਉਹਨਾਂ ਦੀਆਂ ਸੇਵਾਵਾਂ ਖਤਮ ਕਰਨਗੇ। ਉਹ ਤੋਂ ਬਾਅਦ ਪ੍ਰਕਾਸ਼ ਬਾਦਲ ਨੂੰ ਉਮਰ ਭਰ ਲਈ ਪੰਜ ਸੌ ਛੇਕ ਦੇਣਗੇ। ਸੋ ਜਦੋਂ ਇਹ ਗੱਲ ਬਾਦਲ ਦੇ ਕੰਨੀ ਪਈ ਤਾਂ ਉਹਨੇ ਉਸ ਵੇਲੇ ਤਾਂ ਤੁਰੰਤ ਫੈਸਲਾ ਕਰਤਾ ਕਿ ਇਹਨਾਂ ਨੂੰ ਇਹਨਾਂ ਦੀ ਛੁੱਟੀ ਕਰੋ। ਮਤਲਬ ਉਸ ਵੇਲੇ ਉਹਨੇ ਨਹੀਂ ਸੋਚਿਆ ਕਿ ਮੈਂ ਕਿਸ ਮਹਾਨ ਪਰੰਪਰਾ, ਕਿਸ ਮਹਾਨ ਪਿਰਤ ਦੀ ਗੱਲ ਆ ਜਿਹੜੀ ਉਹ ਕਰ ਰਿਹਾ ਕਿ ਇਹਨੂੰ ਇਸ ਤਰ੍ਹਾਂ ਕਿਸ ਤਰ੍ਹਾਂ ਮਤਲਬ ਇਸ ਤਰ੍ਹਾਂ ਇੱਕ ਮਿੰਟ ਦੇ ਵਿੱਚ ਇਸ ਨੂੰ ਸਮਾਪਤ ਕੀਤਾ ਜਾ ਸਕਦਾ, ਖਤਮ ਕੀਤਾ ਜਾ ਸਕਦਾ। ਕੌਮ ਦੀ ਮਹਾਨ ਪਿਰਤ ਆ ਜਿਹੜੀ ਗੁਰੂ ਸਾਹਿਬ ਨੇ ਖੁਦ ਸਾਜੀ ਹੋਈ ਆ। ਸੋ ਉਸ ਵੇਲੇ ਤਾਂ ਉਹਨੇ ਮਤਲਬ ਇਹ ਆਪਦੇ ਆਪ ਨੂੰ ਪੰਥ 'ਚੋਂ ਛੇਕੇ ਜਾਣ ਤੋਂ ਬਚਾਉਣ ਲਈ ਇਸ ਉਸ ਵੇਲੇ ਇਹ ਫੈਸਲਾ ਕਰਦਾ, ਕਿਉਂਕਿ ਪਿੱਛੇ ਵੀ ਹੁੰਦਾ ਆ ਕਿ ਜਦੋਂ ਕਿਸੇ ਜਥੇਦਾਰ ਨੇ ਇਸ ਤਰ੍ਹਾਂ ਦਾ ਹੌਸਲਾ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਦੇ ਵਿਰੁੱਧ ਉਹ ਖੜਾ ਹੋਣ ਦੀ ਉਹਨੇ ਕੋਸ਼ਿਸ਼ ਕੀਤੀ ਜਾਂ ਕੋਈ ਫੈਸਲਾ ਕਰਨ ਦੀ ਕੋਸ਼ਿਸ਼, ਜਿਵੇਂ ਭਾਈ ਰਣਜੀਤ ਸਿੰਘ ਦੀ ਅਸੀਂ ਗੱਲ ਕਰ ਸਕਦੇ ਹਾਂ, ਉਹਨਾਂ ਦੀ ਇਹਨਾਂ ਨੇ ਤੁਰੰਤ ਆ ਜਿਹੜਾ ਉਹਨਾਂ ਨੂੰ ਮੁਅੱਤਲ ਕੀਤਾ। ਉਹੀ ਜਿਹੜੀ ਇਹਨਾਂ ਨੇ ਗੱਲ ਆ ਜਿਹੜੀ ਪੰਜ ਪਿਆਰਿਆਂ ਨੂੰ ਲੈ ਕੇ ਦਰਹਾਈ, ਪਰੰਤੂ ਕਿਉਂਕਿ ਉਹ ਮਹਾਨ ਪਿਰਤ ਜਿਹੜੀ ਗੁਰੂ ਸਾਹਿਬਾਨ ਵੱਲੋਂ ਆਰੰਭੀ ਹੋਈ ਆ ਉਹਨੂੰ ਕੌਮ ਨੇ ਬਰਦਾਸ਼ਤ ਨਹੀਂ ਕੀਤਾ। ਸੋ ਇਸ ਕਾਰਨ ਕੌਮ ਦੇ ਰੋਹ ਨੂੰ ਦੇਖਦਿਆਂ ਹੋਇਆਂ, ਕੌਮ ਦੇ ਰੋਸ ਨੂੰ ਦੇਖਦਿਆਂ ਹੋਇਆਂ, ਕੌਮ ਦੀਆਂ ਭਾਵਨਾਵਾਂ ਜਿਹੜੀਆਂ ਸੀ ਉਹਨਾਂ ਨੂੰ ਦੇਖਦਿਆਂ ਹੋਇਆਂ ਇਹਨਾਂ ਨੇ ਉਸ ਮੁਅੱਤਲੀ ਨੂੰ ਰੱਦ ਕਰ ਦਿੱਤਾ। ਤਾਂ ਕਿ ਇੱਕ ਪਾਸੇ DGP ਆ ਜਿਹੜਾ ਸਰਕਾਰ ਵਾਲੇ ਪਾਸੇ ਤੋਂ DGP ਆ ਜਿਹੜਾ ਉਹਦੀ ਛੁੱਟੀ ਹੋ ਗਈ, ਜਿਹਨੂੰ ਕੌਮ ਨਫ਼ਰਤ ਨਾਲ ਵੇਖਦੀ ਸੀ। ਦੂਸਰੇ ਪਾਸੇ ਜਿਹੜੇ ਕੌਮ ਦਾ ਸਭ ਤੋਂ ਮਤਲਬ ਕੌਮ ਜਿਹਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ ਜਿਸ ਮੁੱਦੇ ਕਰਕੇ, ਉਸ ਮੁੱਦੇ ਨੂੰ ਪੰਜ ਪਿਆਰਿਆਂ ਨੂੰ ਬਹਾਲ ਕਰਕੇ ਉਸ ਮੁੱਦੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ। ਮਤਲਬ ਦੋਨਾਂ ਪਾਸਿਆਂ ਤੋਂ, ਪ੍ਰਸ਼ਾਸਨਿਕ ਪਾਸੇ ਤੋਂ ਵੀ, ਧਾਰਮਿਕ ਪਾਸੇ ਤੋਂ ਵੀ, ਸਰਕਾਰ ਨੇ ਕੋਸ਼ਿਸ਼ ਕੀਤੀ ਆ ਕਿ ਜਿਹੜਾ ਸੰਘਰਸ਼ ਆ ਜਿਹੜਾ ਸਿਖਰਾਂ ਵੱਲ ਜਾ ਰਿਹਾ ਇਹਨੂੰ ਸ਼ਾਂਤ ਕਰਨ ਦੀ, ਇਹਨੂੰ ਠੰਡਾ ਕਰਨ ਦੀ ਕੋਸ਼ਿਸ਼ ਹੋਵੇ। ਹੁਣ ਜਥੇਦਾਰਾਂ ਦਾ ਕੀ ਹੋਵੇਗਾ? ਦੇਖੋ ਵੀ ਇਹ ਗੱਲ ਤਾਂ ਬਿਲਕੁਲ ਮਤਲਬ ਚਿੱਟੇ ਦਿਨ ਵਾਂਗ ਸਾਫ਼ ਆ ਕਿ ਅੱਜ ਜਿੱਥੇ ਸਥਿਤੀ ਪਹੁੰਚ ਚੁੱਕੀ ਆ, ਹਾਂਜੀ, ਇੱਥੋਂ ਇਹ ਗੱਲ ਸਾਫ਼ ਆ ਕਿ ਜਿਹੜੇ ਜਥੇਦਾਰ ਨੇ ਖਾਸ ਕਰਕੇ ਪੰਜਾਬ ਦੇ ਤਿੰਨਾਂ ਤਖਤਾਂ ਦੇ, ਸ਼੍ਰੀ ਅਕਾਲ ਤਖ਼ਤ ਸਾਹਿਬ ਦਾ, ਸ਼੍ਰੀ ਦਮਦਮਾ ਸਾਹਿਬ ਦਾ ਅਤੇ ਸ਼੍ਰੀ ਕੇਸਗੜ੍ਹ ਸਾਹਿਬ ਦਾ, ਇਹ ਜਿਹੜੇ ਪੰਜਾਬ ਦੇ ਤਿੰਨੋਂ ਜਥੇਦਾਰ ਨੇ ਜਿਹੜੇ, ਇਹਨਾਂ ਨੂੰ ਹਟਾਏ ਤੋਂ ਬਿਨਾਂ, ਇਹਨਾਂ ਦੀ ਛੁੱਟੀ ਕੀਤੇ ਤੋਂ ਬਿਨਾਂ ਇਹ ਜਿਹੜਾ ਮਾਹੌਲ ਭਖਿਆ ਹੋਇਆ, ਹਾਲਾਂਕਿ ਉਹਨਾਂ ਦੀ ਛੁੱਟੀ ਤੋਂ ਬਾਅਦ ਵੀ ਮਤਲਬ ਇਹ ਜੋ ਕੌਮ ਦੀਆਂ ਭਾਵਨਾਵਾਂ ਭਟਕੀਆਂ ਹੋਈਆਂ ਨੇ, ਜੋ ਕੁਝ ਕੌਮ ਦੇ ਨਾਲ ਵਾਪਰ ਰਿਹਾ ਉਹ ਸ਼ਾਂਤ ਹੋ ਜੂਗਾ, ਇਹ ਇਸ ਗੱਲ ਨੂੰ ਕੋਈ ਵੀ ਬੰਦਾ ਯਕੀਨੀ ਰੂਪ ਵਿੱਚ ਨਹੀਂ ਕਹਿ ਸਕਦਾ। ਪਰੰਤੂ ਕਿਉਂਕਿ ਮਾਹੌਲ ਇਸ ਤਰ੍ਹਾਂ ਦਾ ਬਣ ਚੁੱਕਾ ਕਿ ਇਹ ਜਿਹੜੇ ਤਿੰਨੋਂ ਜਥੇਦਾਰ ਨੇ ਇਹਨਾਂ ਦੀ ਛੁੱਟੀ ਆ ਜਿਹੜੀ ਉਹ ਤਾਂ ਲਗਭਗ ਤੈਅ ਆ, ਉਹ ਹੋਣੀ ਕਿਹੜੇ ਰੂਪ ਦੇ ਵਿੱਚ ਆ, ਕਿਹੜੇ ਕਿਸ ਗੱਲ ਨੂੰ ਬੁਨਿਆਦ ਬਣਾ ਕੇ ਕੀਤੀ ਜਾਣੀ ਆ, ਕਿਸ ਗੱਲ ਨੂੰ ਕਾਰਨ ਬਣਾ ਕੇ ਕੀਤੀ ਜਾਣੀ ਆ, ਇਹ ਮੈਨੂੰ ਲੱਗਦਾ ਕਿ ਇੱਕ ਦੋ ਦਿਨਾਂ ਦੇ ਵਿੱਚ ਸਾਫ਼ ਹੋ ਜੂ। ਸੋ ਇਹ ਜਿਹੜਾ ਕੌਮ ਦੇ ਅਤੇ ਜਥੇਦਾਰ ਆਪਣੇ ਆਪ ਨੂੰ ਖੋਦੇ ਸੀ ਅਤੇ ਕੌਮ ਵਿਰੋਧੀ ਫੈਸਲਾ ਲੈਣ ਕਾਰਨ ਕੌਮ ਨੇ ਜਿਨ੍ਹਾਂ ਨੂੰ ਨਕਾਰ ਦਿੱਤਾ, ਰੱਦ ਕਰ ਦਿੱਤਾ, ਉਹਨਾਂ ਜਥੇਦਾਰਾਂ ਦੀ ਜਿਸ ਤਰ੍ਹਾਂ ਸੁਮੇਧ ਸੈਣੀ ਦੀ ਮਤਲਬ ਛੁੱਟੀ ਹੋਈ ਆ, ਉਸੇ ਹੀ ਤਰ੍ਹਾਂ ਇਹਨਾਂ ਜਥੇਦਾਰਾਂ ਦੀ ਛੁੱਟੀ ਵੀ ਆ ਜਿਹੜੀ ਉਹ ਬਿਲਕੁਲ ਨੇੜੇ ਅਤੇ ਯਕੀਨੀ ਆ। ਕੱਲ੍ਹ ਬਰਗਾੜੀ ਪਿੰਡ 'ਚ ਸ਼ਹੀਦ ਭਾਈ ਗੁਰਜੀਤ ਸਿੰਘ ਅਤੇ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਨਿਮਿਤ ਸ਼ਰਧਾਂਜਲੀ ਸਮਾਗਮ 'ਤੇ ਵੱਡਾ ਇਕੱਠ ਹੋਇਆ। ਉਸ ਮੌਕੇ ਪੰਥ ਨੇ ਕੁਝ ਅਹਿਮ ਫੈਸਲੇ ਲਏ, ਤੁਸੀਂ ਉਹਨਾਂ ਬਾਰੇ ਜਿਹੜਾ ਖੁੱਲ੍ਹ ਕੇ ਖੁਲਾਸਾ ਕਰੋ। ਦੇਖੋ ਬੀਬਾ, ਜਿਹੜਾ ਕੱਲ੍ਹ ਬਰਗਾੜੀ ਪਿੰਡ ਦੇ ਸਕੂਲ ਦੇ ਸਟੇਡੀਅਮ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਦੇ ਲਈ ਸ਼ਹੀਦੀ ਸਮਾਗਮ ਹੋਇਆ, ਹਾਂਜੀ, ਉਹ ਸਮਾਗਮ ਮੈਂ ਸਮਝਦਾ ਕਿ ਹੁਣ ਤੱਕ ਜਿੰਨੇ ਪੰਥ ਦੇ ਵੱਡੇ ਇਕੱਠ ਹੋਏ ਨੇ ਉਹਨਾਂ ਵਿੱਚੋਂ ਇੱਕ ਸੀ। ਬੜੀ ਦੇਰ ਬਾਅਦ ਇਸ ਤਰ੍ਹਾਂ ਦਾ ਇਕੱਠ ਜਿਹਦੇ ਵਿੱਚ ਕੇਸਰੀ ਪੱਗਾਂ ਅਤੇ ਕੇਸਰੀ ਚੁੰਨੀਆਂ ਦਾ ਹੜ ਆਇਆ ਲੱਗੇ, ਬੜੀ ਦੇਰ ਬਾਅਦ ਮਤਲਬ ਇਸ ਤਰ੍ਹਾਂ ਦਾ ਇਕੱਠ ਆ ਜਿਹੜਾ ਦੇਖਿਆ ਗਿਆ।
ਅਤੇ ਉਹ ਇਕੱਠ ਸੀ ਜਿਹੜਾ ਪੂਰੀ ਤਰ੍ਹਾਂ ਸ਼ਹੀਦਾਂ ਨੂੰ ਸਮਰਪਿਤ ਸੀ, ਪੂਰੀ ਤਰ੍ਹਾਂ ਜਾਬਤੇ ਵਾਲਾ ਇਕੱਠ ਸੀ। ਮਤਲਬ ਸੰਗਤਾਂ ਨੇ ਸ਼ਾਂਤ ਹੋ ਕੇ, ਇੱਕ ਮਨ ਇੱਕ ਚਿੱਤ ਹੋ ਕੇ, ਜੋ ਕੁਝ ਵੀ ਉੱਥੇ ਗੁਰਬਾਣੀ ਦਾ ਕੀਰਤਨ ਹੋਈ, ਗੁਰਬਾਣੀ ਦੀ ਕਥਾ ਹੋਈ, ਆਗੂਆਂ ਨੇ ਭਾਸ਼ਣ ਕੀਤੇ, ਮਤਲਬ ਸਮੁੱਚੇ ਮਤਲਬ ਜਿਹੜਾ ਉਸ ਇਕੱਠ ਸੀ ਉਹਨੇ ਪੂਰੀ ਤਰ੍ਹਾਂ ਜਾਬਤੇ 'ਚ ਉਹ ਸਾਰਾ ਕੁਝ ਆ ਜਿਹੜਾ ਉਹਨੂੰ ਸੁਣਿਆ, ਸਮਝਿਆ, ਮਹਿਸੂਸ ਕੀਤਾ। ਅਤੇ ਲੱਖਾਂ ਦਾ ਇਕੱਠ ਆ ਜਿਹੜਾ, ਇੱਕ ਵੀ ਪੁਲਿਸ ਵਾਲਾ ਉੱਥੇ ਹਾਜ਼ਰ ਨਹੀਂ, ਮੌਕੇ 'ਤੇ ਹਾਜ਼ਰ ਨਹੀਂ। ਬਕਾਇਦਾ ਪ੍ਰਬੰਧਕ ਸੀ ਜਿਹੜੇ ਉਹਨਾਂ ਨੇ ਬਾਹਰ ਲਿਖ ਕੇ ਲਾਇਆ ਹੋਇਆ ਸੀ ਕਿ ਇਸ ਇਕੱਠ ਦੇ ਵਿੱਚ ਪੁਲਿਸ ਵਾਲੇ, CID ਅਤੇ PTC ਚੈਨਲ ਵਾਲੇ, ਉਹਨਾਂ ਨੂੰ ਆਗਿਆ ਨਹੀਂ ਕਿ ਉਹ ਇਸ ਇਕੱਠ ਇੱਥੇ ਮਤਲਬ ਆਉਣ। ਸੋ ਉਸ ਇਕੱਠ ਨੇ ਮਤਲਬ ਕਿਸ ਤਰ੍ਹਾਂ ਲੋਕ ਆ ਕੇ ਆਰਾਮ ਨਾਲ ਬੈਠੇ, ਕਿਸ ਤਰ੍ਹਾਂ ਐਡਾ ਵੱਡਾ ਇਕੱਠ ਆ ਜਿਹੜਾ ਸਮਾਪਤੀ ਤੱਕ ਬੈਠਾ ਰਿਹਾ, ਅਤੇ ਸਮਾਪਤੀ ਤੋਂ ਬਾਅਦ ਐਡਾ ਵੱਡਾ ਇਕੱਠ ਆ ਉਹ ਕਿਸ ਤਰ੍ਹਾਂ ਚੁੱਪ ਚਾਪ ਸ਼ਾਂਤਮਈ ਢੰਗ ਦੇ ਨਾਲ ਵਾਪਸ ਚਲਿਆ ਗਿਆ ਕਿਸੇ ਨੂੰ ਨਹੀਂ ਪਤਾ। ਥਾਂ ਥਾਂ ਮਤਲਬ ਜਿਸ ਤਰ੍ਹਾਂ ਲੰਗਰ ਦਾ ਪ੍ਰਬੰਧ ਉੱਥੇ ਟਰਾਲੀਆਂ ਦੇ ਵਿੱਚ ਬਣ ਕੇ ਲੰਗਰ ਆਇਆ, ਸੰਗਤਾਂ ਨੇ ਜਿਹੜੀਆਂ ਉਸੇ ਤਰ੍ਹਾਂ ਟਰਾਲੀਆਂ 'ਚ ਵਰਤਾ ਰਹੀਆਂ ਨੇ ਵੱਖੋ ਵੱਖਰੇ ਥਾਂ 'ਤੇ, ਮਤਲਬ ਕਿਤੇ ਕੋਈ ਭੀੜ ਭੜੱਕਾ, ਕਿਤੇ ਕੋਈ ਧੱਕਾ ਮੁੱਕੀ, ਮਤਲਬ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਆਮ ਤੌਰ 'ਤੇ ਐਡੇ ਵੱਡੇ ਇਕੱਠਾਂ ਦੇ ਵਿੱਚ ਹੁੰਦਾ ਕੁਛ ਨਹੀਂ ਦਿਖਾਈ ਦਿੱਤਾ। ਮਤਲਬ ਲੱਗਿਆ ਕਿ ਕੌਮ ਨੇ ਇਹ ਜਿਹੜੇ ਸ਼ਹੀਦਾਂ ਦੀ ਸ਼ਹੀਦੀ ਹੋਈ ਆ, ਗੁਰੂ ਸਾਹਿਬ ਦਾ ਇਹ ਬੇਅਦਬੀ ਹੋਈ ਆ, ਉਸ ਨੂੰ ਆਪਣੇ ਮਨ 'ਤੇ ਆਪਣੀ ਮਨ ਦੀ ਪੀੜਾ ਵਾਂਗੂ ਮਹਿਸੂਸ ਕੀਤਾ, ਉਹ ਪੂਰੀ ਤਰ੍ਹਾਂ ਮਤਲਬ ਕੱਲ੍ਹ ਦੇ ਇਕੱਠ ਦੇ ਵਿੱਚ ਲੱਗਿਆ। ਸੋ ਅਗਲੀ ਗੱਲ ਜਿਹੜੀ ਤੁਸੀਂ ਕੀਤੀ ਆ ਕਿ ਇਹ ਜਿਹੜਾ ਕੌਮ ਦਾ ਸ਼ਹੀਦਾਂ ਨੂੰ ਸ਼ਰਧਾਂਜਲੀ ਕਰਨ ਲਈ ਕੌਮ ਇਕੱਠੀ ਹੋਈ, ਸ਼ਹੀਦੀ ਸਮਾਗਮ ਹੋਇਆ, ਉਹਦੇ ਵਿੱਚ ਵੀ ਬਹੁਤ ਸਾਰੇ ਅਹਿਮ ਫੈਸਲੇ ਨੇ ਜਿਹੜੇ ਲਏ ਗਏ ਕਿ ਇਹ ਜਿਹੜਾ ਸੰਘਰਸ਼ ਹੈ, ਗੁਰੂ ਸਾਹਿਬ ਦੇ ਬੇਅਦਬੀ ਹੋਈ ਆ, ਨਿਹੱਥੇ ਸਿੰਘ ਸ਼ਾਂਤਮਈ ਢੰਗ ਦੇ ਨਾਲ ਸੰਘਰਸ਼ ਕਰਦੇ ਸਿੰਘਾਂ ਦੀ ਸ਼ਹੀਦੀ ਹੋਈ ਆ, ਅਤੇ ਸਾਡੇ ਜਿਹੜੇ ਅੰਮ੍ਰਿਤਧਾਰੀ ਸਿੱਖ ਸਿੰਘ ਨੇ ਉਹਨਾਂ ਸਿਰ ਹੀ ਦੋਸ਼ ਆ ਜਿਹੜਾ ਉਹ ਮੜਿਆ ਗਿਆ ਵਾ, ਝੂਠਾ ਦੋਸ਼ ਮੜਿਆ ਗਿਆ। ਸੋ ਇਹ ਸਾਰੀਆਂ ਗੱਲਾਂ ਨੂੰ ਵਿਚਾਰਨ ਤੋਂ ਬਾਅਦ ਜਿਹੜੇ ਉੱਥੇ ਮਤੇ ਪਾਸ ਹੋਏ ਨੇ, ਉਹਨਾਂ ਮਤਿਆਂ ਦੇ ਵਿੱਚ ਜਿਸ ਤਰ੍ਹਾਂ ਅੱਜ ਸਾਰੇ ਅਖਬਾਰਾਂ ਦੇ ਵਿੱਚ ਆ ਕਿ ਇੱਕ ਤਾਂ ਜਿਹੜੀ ਦੀਵਾਲੀ ਆ ਉਹਨੂੰ ਕਾਲੀ ਦੀਵਾਲੀ ਵਜੋਂ ਮਨਾਉਣ ਦਾ ਫੈਸਲਾ ਕੀਤਾ ਗਿਆ, ਇੱਕ 27 ਤੋਂ ਲੈ ਕੇ 29 ਤੱਕ, 27 ਤੋਂ ਲੈ ਕੇ 27 ਤਰੀਕ ਨੂੰ ਅਖੰਡ ਪਾਠ ਪ੍ਰਕਾਸ਼ ਹੋਣਗੇ ਅਤੇ 29 ਨੂੰ ਉਹਨਾਂ ਦੇ ਭੋਗ ਪੈਣਗੇ। ਇਹ ਅਪੀਲ ਕੀਤੀ ਗਈ ਆ ਸਮੂਹ ਸੰਗਤਾਂ ਨੂੰ ਕਿ ਉਹ ਪਿੰਡ ਪਿੰਡ ਦੇ ਵਿੱਚ ਅਖੰਡ ਪਾਠ ਸ਼ਹੀਦਾਂ ਦੇ ਨਿਮਿੱਤ ਪ੍ਰਕਾਸ਼ ਕਰਵਾਉਣ। ਸੋ ਅਗਲੀ ਗੱਲ ਹੈ ਜਿਹੜੀ ਕਿ ਜਿਹੜੇ ਕੌਮ ਦੇ ਪ੍ਰਚਾਰਕ ਨੇ, ਚਾਹੇ ਉਹ ਕਥਾਵਾਚਕ ਨੇ, ਚਾਹੇ ਉਹ ਸੰਤ ਮਹਾਂਪੁਰਸ਼ ਨੇ, ਚਾਹੇ ਉਹ ਰਾਗੀ ਨੇ, ਚਾਹੇ ਉਹ ਢਾਡੀ ਨੇ, ਉਹ ਸਾਰੇ ਪ੍ਰਚਾਰਕ ਨੇ ਜਿਹੜੇ ਕੌਮ ਦੇ, ਉਹ ਬਾਦਲ ਦੀ ਕੋਠੀ ਜਾਣਗੇ ਅਤੇ ਉਹਨੂੰ ਮਤਲਬ ਖੂਨ ਦਾ ਪਿਆਲਾ ਜਿਹੜਾ ਕਿ ਤੂੰ ਕੌਮ ਦੇ ਖੂਨ ਦਾ ਪਿਆਸਾ ਅਤੇ ਆਹ ਅਸੀਂ ਤੈਨੂੰ ਕੌਮ ਦਾ ਖੂਨ ਆ ਜਿਹੜਾ ਉਹ ਭੇਟ ਕਰਨਾ ਆ। ਸੋ ਇਹ ਇੱਕ ਬਹੁਤ ਵੱਡਾ ਪ੍ਰਤੀਕ ਵਜੋਂ। ਸੋ ਇਸੇ ਤਰ੍ਹਾਂ 3 ਤਰੀਕ ਨੂੰ ਇਹ ਕੀਤਾ ਗਿਆ ਕਿ ਸੂਬੇ ਦੀਆਂ ਸੜਕਾਂ ਦੇ ਕਿਨਾਰਿਆਂ 'ਤੇ ਕਾਲੀਆਂ ਝੰਡੀਆਂ ਲੈ ਕੇ ਕੌਮ ਆ ਜਿਹੜੀ ਉਹ ਰੋਸ ਦਾ ਪ੍ਰਗਟਾਵਾ ਕਰਨ ਲਈ, ਕਿਤੇ ਕੋਈ ਧਰਨਾ ਨਹੀਂ ਲਾਉਣਾ, ਕਿਤੇ ਕੋਈ ਬੰਦ ਨਹੀਂ ਕਰਨਾ, ਕਿਤੇ ਕੋਈ ਜਾਮ ਨਹੀਂ ਲਾਉਣਾ, ਸੜਕਾਂ ਦੇ ਕਿਨਾਰਿਆਂ 'ਤੇ ਸੰਗਤ ਮਨੁੱਖੀ ਚੇਨ ਬਣਾ ਕੇ ਆਪਣਾ ਰੋਸ ਦਾ ਪ੍ਰਗਟਾਵਾ ਜਿਹੜਾ ਉਹ ਕਰੂਗੀ। ਅਤੇ ਅਗਲੀ ਜਿਹੜੀ ਮੈਂ ਸਮਝਦਾ ਕਿ ਇੱਕ ਵੱਡੀ ਗੱਲ ਅਗਲੀ ਜਿਹੜੀ ਕੀਤੀ ਗਈ ਆ ਕਿ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਆ ਕਿ ਜੇ ਸਰਕਾਰ ਨੇ ਗੁਰੂ ਸਾਹਿਬ ਦਾ ਅਪਮਾਨ ਕਰਨ ਦੇ ਦੋਸ਼ੀ ਜਿਹੜੇ ਨਿਰਦੋਸ਼ ਸਾਡੇ ਸਿੰਘ ਫੜੇ ਨੇ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ 'ਚ, ਉਹਨਾਂ ਦੀ ਰਿਹਾਈ, ਅਤੇ ਜਿਹੜੇ ਪੁਲਿਸ ਵਾਲਿਆਂ ਨੇ ਸ਼ਾਂਤਮਈ ਰੋਸ ਪ੍ਰਦਰਸ਼ਨ ਕਰ ਰਹੀਆਂ ਸਿੱਖ ਸੰਗਤਾਂ 'ਤੇ ਗੋਲੀ ਚਲਾਈ ਆ, ਸਾਡੇ 2 ਸਿੱਖ ਨੌਜਵਾਨਾਂ ਨੂੰ ਸ਼ਹੀਦ ਕੀਤਾ, ਅਨੇਕ ਗੰਭੀਰ ਰੂਪ ਦੇ ਵਿੱਚ ਫੱਟੜ ਹੋਏ ਨੇ, ਉਹਨਾਂ ਦੋਸ਼ੀਆਂ ਦੇ ਵਿਰੁੱਧ, ਉਹਨਾਂ ਪੁਲਿਸ ਵਾਲਿਆਂ ਦੇ ਵਿਰੁੱਧ ਧਾਰਾ 302 ਦੇ ਅਧੀਨ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਡੱਕਿਆ ਜਾਂਦਾ ਜੇ 15 ਨਵੰਬਰ ਤੋਂ ਪਹਿਲਾਂ ਤਾਂ 15 ਨਵੰਬਰ ਤੋਂ ਸਮੁੱਚੀ ਕੌਮ ਆ ਜਿਹੜੀ ਉਹ ਬਾਦਲ ਦਲ ਨਾਲ ਜਿਹੜੇ ਸੰਬੰਧਿਤ ਮੰਤਰੀ ਨੇ, MLA ਨੇ ਅਤੇ ਸ਼੍ਰੋਮਣੀ ਕਮੇਟੀ ਮੈਂਬਰ ਨੇ ਜਾਂ ਹੋਰ ਆਗੂ ਨੇ, ਉਹਨਾਂ ਸਾਰਿਆਂ ਦਾ ਘਿਰਾਓ ਕਰੂਗੀ। ਸੋ ਇਹ ਵੱਡੇ ਫੈਸਲੇ ਨੇ ਜਿਹੜੇ ਕਿ ਉਸ ਪੰਥਕ ਇਕੱਠ ਵਿੱਚ ਲੈ ਗਏ ਨੇ, ਅਤੇ ਮੁੱਖ ਰੂਪ ਦੇ ਵਿੱਚ ਉਸ ਇਕੱਠ ਦੇ ਵਿੱਚ ਇੱਕ ਪਾਸੇ ਸੰਤ ਮਹਾਂਪੁਰਸ਼ ਦੇ ਸਿਆਸੀ ਆਗੂ ਨੇ, ਮਤਲਬ ਸਮੁੱਚੀ ਕੌਮ ਦਾ ਇੱਕ ਤਰ੍ਹਾਂ ਇਕੱਠ ਆ ਜਿਹੜਾ ਉਹ ਬੜੀ ਦੇਰ ਬਾਅਦ ਪਹਿਲੀ ਵਾਰ ਦੇਖਣ ਨੂੰ ਮਿਲਿਆ। ਅਤੇ ਜੇ ਇਹ ਇਕੱਠ ਇਸੇ ਤਰ੍ਹਾਂ
ਬਣਿਆ ਰਹੇ, ਇਹ ਸਾਰੇ ਆਗੂ ਇੱਕ ਜੁੱਟ ਇੱਕ ਸੁਰ ਇੱਕ ਮਤ ਰਹਿਣ, ਤਾਂ ਇਹ ਜਿਹੜਾ ਵਰਤਮਾਨ ਸੰਘਰਸ਼ ਆ ਜਿਹੜਾ ਇਹਦੀ ਝੋਲੀ ਪ੍ਰਾਪਤੀਆਂ ਨਾਲ ਜ਼ਰੂਰ ਭਰੂਗੀ, ਇਸ ਗੱਲ ਦਾ ਮੈਨੂੰ ਯਕੀਨ ਹੈ। ਸੋ ਇਹ ਜਿਹੜਾ ਵਰਤਮਾਨ ਸੰਘਰਸ਼ ਹੈ, ਗੁਰੂ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਆ ਸਤਿਕਾਰ ਨੂੰ ਬਹਾਲ ਕਰਨ ਲਈ, ਗੁਰੂ ਸਾਹਿਬ ਦੀ ਸੁਰੱਖਿਆ ਨੂੰ ਬਹਾਲ ਕਰਨ ਲਈ, ਦੋਸ਼ੀ ਸਿੰਘ ਜਿਹੜੇ ਸਾਡੇ ਜੇਲ੍ਹਾਂ 'ਚ ਡੱਕੇ ਨੇ ਇਸ ਦੋਸ਼ ਦੇ ਵਿੱਚ, ਉਹਨਾਂ ਦੀ ਰਿਹਾਈ ਲਈ, ਅਤੇ ਸਿੰਘਾਂ ਨੂੰ ਸ਼ਹੀਦ ਕਰਨ ਵਾਲੇ ਪੁਲਿਸ ਮੁਲਾਜ਼ਮ ਨੇ ਜਿਹੜੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਣ ਦੇ ਲਈ, ਉਹਦੇ ਨਾਲ ਨਾਲ ਜਿਹੜਾ ਪੰਥਕ ਇਕੱਠ ਸੀਗਾ ਕੱਲ੍ਹ ਦਾ ਸ਼ਹੀਦੀ ਸਮਾਗਮ ਸੀ ਜਿਹੜਾ, ਉੱਥੇ ਵੱਡੀ ਗਿਣਤੀ ਦੇ ਵਿੱਚ ਸਾਨੂੰ ਉਹ ਸਿੱਖ ਨੌਜਵਾਨ ਵੀ ਦਿਖਾਈ ਦਿੱਤੇ ਜਿਨ੍ਹਾਂ ਨੇ ਆਪਣੇ ਮਤਲਬ ਗਲਾਂ ਦੇ ਵਿੱਚ ਬਾਪੂ ਸੂਰਜ ਸਿੰਘ ਖਾਲਸਾ ਦੀ ਉਹ ਫੋਟੋ ਪਾ ਕੇ ਅਤੇ ਉਹਨਾਂ ਦਾ ਜਿਹੜਾ ਸੰਦੇਸ਼ ਸੀ ਬੰਦੀ ਸਿੰਘਾਂ ਦੀ ਰਿਹਾਈ ਵਾਲਾ, ਉਹ ਸੰਗਤਾਂ ਨੂੰ ਯਾਦ ਕਰਾ ਰਹੇ ਸੀ ਕਿ ਇੱਕ ਪਾਸੇ ਇਹ ਸੰਘਰਸ਼ ਚੱਲ ਰਿਹਾ ਅਤੇ ਨਾਲ ਦੀ ਨਾਲ ਸਾਡਾ ਉਹ ਸੰਘਰਸ਼ ਵੀ ਜਿਹੜਾ ਇੱਕ ਬੁੱਢਾ ਜਰਨੈਲ ਆ ਜਿਹੜਾ ਜਿਹਨੂੰ ਮਤਲਬ ਅੱਜ 8 ਮਹੀਨੇ ਤੋਂ ਵੀ ਉੱਪਰ ਦਾ 9 ਮਹੀਨੇ ਤੋਂ ਵੀ ਉੱਪਰ ਦਾ ਸਮਾਂ ਜਿਹੜਾ ਉਹ ਸੰਘਰਸ਼ 'ਤੇ ਬੈਠੇ ਨੂੰ ਹੋ ਗਿਆ। ਸੋ ਸਰਕਾਰ ਨੂੰ ਉਸ ਪਾਸੇ ਵੀ ਚੇਤਾਵਨੀ ਦਿੱਤੀ ਗਈ ਸੀ ਕਿ ਜਿਹੜੇ ਸਾਡੇ ਸਿੱਖ ਨੌਜਵਾਨ ਜੇਲ੍ਹਾਂ 'ਚ ਬੈਠੇ ਜਵਾਨੀ ਤੋਂ ਬੁਢਾਪੇ ਚਲੇ ਗਏ ਨੇ, ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਦੀ ਰਿਹਾਈ ਲਈ ਬਾਪੂ ਸੂਰਜ ਸਿੰਘ ਖਾਲਸਾ ਜਿਸ ਸੰਘਰਸ਼ 'ਤੇ ਬੈਠਾ, ਕੌਮ ਉਸ ਸੰਘਰਸ਼ ਦੇ ਨਾਲ ਖੜੀ ਆ। ਭਾਵੇਂ ਕਿ ਅੱਜ ਇਹ ਸਾਡੇ ਸਾਹਮਣੇ ਗੁਰੂ ਸਾਹਿਬ ਦਾ ਜਿਹੜਾ ਅਪਮਾਨ ਦਾ ਮੁੱਦਾ ਆਇਆ ਉਹ ਸਾਡੇ ਸਾਰਿਆਂ ਲਈ ਸਭ ਤੋਂ ਪਹਿਲਾਂ, ਕਿਉਂਕਿ ਗੁਰੂ ਸਾਹਿਬ ਦਾ ਸਨਮਾਨ, ਗੁਰੂ ਸਾਹਿਬ ਦਾ ਸਨਮਾਨ ਸਾਨੂੰ ਸਭ ਤੋਂ ਉੱਪਰ ਆ, ਸਭ ਤੋਂ ਪਿਆਰਾ ਵਾ, ਸਭ ਤੋਂ ਸਤਿਕਾਰਤਾ। ਸੋ ਕੌਮ ਨੇ ਉਹਨੂੰ ਪਹਿਲ ਦੇ ਆਧਾਰ 'ਤੇ ਉਸ ਸੰਘਰਸ਼ ਨੂੰ ਲਿਆ, ਪਰੰਤੂ ਜਿਹੜਾ ਨਾਲ ਦੀ ਨਾਲ ਸਾਡਾ ਜਿਹੜਾ ਸਾਡੇ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼ ਆ, ਉਹ ਵੀ ਕੌਮ ਉਸੇ ਹੀ ਤਰ੍ਹਾਂ ਉਹਨੂੰ ਸਿਰੇ ਚਾੜੂਗੀ। ਕੱਲ੍ਹ ਦੇ ਇਕੱਠ ਦੇ ਵਿੱਚ ਲੱਖਾਂ ਦੀ ਗਿਣਤੀ 'ਚ ਸਿੱਖ ਸੰਗਤਾਂ ਹਾਜ਼ਰ ਸਨ ਅਤੇ ਉਸ ਇਕੱਠ ਦੇ ਵਿੱਚ ਇੱਕ ਵੀ ਪੁਲਿਸ ਮੁਲਾਜ਼ਮ ਹਾਜ਼ਰ ਨਹੀਂ ਸੀ। ਜੇ ਉਹ ਲੱਖਾਂ ਦੀ ਗਿਣਤੀ ਵਾਲਾ ਇਕੱਠ ਪੂਰਨ ਸ਼ਾਂਤਮਈ ਢੰਗ ਦੇ ਨਾਲ ਸੰਪੰਨ ਹੋ ਸਕਦਾ ਹੈ ਅਤੇ ਫਿਰ ਕੋਟਕਪੂਰੇ ਦੇ ਬਹਿਲ ਕਲਾਂ ਵਿਖੇ ਪੁਲਿਸ ਨੂੰ ਗੋਲੀ ਕਿਉਂ ਚਲਾਉਣੀ ਪਈ? ਸਰਕਾਰ ਉਸ ਇਕੱਠ ਨੂੰ ਗਲਤ ਠਹਿਰਾ ਕੇ ਉਸ ਇਕੱਠ ਦੇ ਉੱਪਰ ਗੋਲੀ ਚਲਾ ਕੇ ਪੁਲਿਸ ਨੂੰ ਕਿਵੇਂ ਸਹੀ ਠਹਿਰਾ ਸਕਦੀ ਹੈ? ਬੀਬਾ, ਇੱਕ ਬੜਾ ਅਹਿਮ ਸਵਾਲ ਆ ਜਿਹੜਾ ਸਰਕਾਰ ਨੂੰ ਪੁੱਛਿਆ ਜਾਣਾ ਬਣਦਾ। ਹਾਂਜੀ, ਕਿ ਇੱਕ ਪਾਸੇ ਸ਼ਹੀਦੀ ਸਮਾਗਮ ਹੋਇਆ ਉਹਨਾਂ ਦੋ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ, ਉਹਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਿਲ ਹੋਣ ਦੇ ਲਈ, ਲੱਖ ਤੋਂ 1.5 ਲੱਖ ਦੇ ਵਿਚਕਾਰ ਜਿਹੜੀ ਸਿੱਖ ਸੰਗਤ ਆ, ਜਿਹੜੀ ਜਿਹਦੇ ਵਿੱਚ ਮਾਈਆਂ ਵੀ ਆ, ਬੀਬੀਆਂ ਵੀ ਆ, ਬੱਚੇ ਵੀ ਆ, ਬਜ਼ੁਰਗ ਵੀ ਆ, ਉਹ ਇਕੱਠੀਆਂ ਹੋਈਆਂ, ਕਿਤੇ ਇੱਕ ਵੀ ਪੁਲਿਸ ਵਾਲਾ ਨੇੜੇ ਤੇੜੇ ਉਸ ਸਮਾਗਮ ਦੇ ਦਿਖਾਈ ਨਹੀਂ ਦਿੱਤਾ, ਕਿਤੇ 1 ਮਿੰਟ ਲਈ ਜਾਮ ਨਹੀਂ ਲੱਗਿਆ। ਹਾਲਾਂਕਿ ਜਦੋਂ ਸੰਗਤਾਂ ਜਦੋਂ ਸਮਾਪਤੀ ਹੋਈ ਆ, ਚਲੋ ਆਉਣ ਵੇਲੇ ਤਾਂ ਕੋਈ ਸੰਗਤ ਕਦੋਂ ਆ ਰਹੀ ਆ, ਕਦੋਂ ਕਦੋਂ ਆ ਰਹੀ ਆ, ਕੋਈ ਕਦੋਂ ਆ ਰਹੀ ਆ, ਕੋਈ ਕਦੋਂ ਆ ਰਹੀ ਆ, ਮੰਨਿਆ ਜਾ ਸਕਦਾ, ਪਰੰਤੂ ਜਦੋਂ ਸਮਾਗਮ ਸਮਾਪਤ ਹੋਇਆ ਉਦੋਂ ਉਹ ਜਿਹੜੀ 1.5 ਲੱਖ ਸੰਗਤ ਆ, ਜਿਹੜੀ ਵੱਖੋ ਵੱਖਰੇ ਪਿੰਡਾਂ ਤੋਂ, ਕੋਈ ਟਰਾਲੀਆਂ 'ਤੇ ਆਇਆ, ਕੋਈ ਬੱਸਾਂ 'ਤੇ ਆਇਆ, ਕੋਈ ਕਾਰਾਂ 'ਤੇ ਆਇਆ, ਕੋਈ ਜੀਪਾਂ 'ਤੇ ਆਇਆ, ਆਪੋ ਆਪਣੇ ਸਾਧਨਾਂ 'ਤੇ ਆਏ ਨੇ, ਜਦੋਂ ਉਹ ਐਡੇ ਵੱਡੀ ਗਿਣਤੀ ਵਾਲੀ ਸੰਗਤ ਉਸ ਸਮਾਗਮ 'ਚੋਂ ਇੱਕਦਮ ਉੱਠ ਕੇ ਬਾਹਰ ਜਾਂਦੀ ਆ, ਕਿਤੇ ਕੋਈ ਭੀੜ ਭੜੱਕਾ ਨਹੀਂ, ਕਿਤੇ ਕੋਈ ਜਾਮ ਨਹੀਂ, ਅਤੇ ਕਿਤੇ ਕੋਈ ਪੁਲਿਸ ਵਾਲਾ ਪ੍ਰਬੰਧ ਕਰਨ ਲਈ ਨਹੀਂ। ਸੋ ਉਸ ਤੋਂ ਇਲਾਵਾ ਪੁਲਿਸ ਕਿਤੇ ਨਹੀਂ ਉੱਥੇ, ਕੋਈ ਸਮਾਗਮ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਵਾ ਜਿਹੜੀ ਉਹ ਨਹੀਂ ਵਾਪਰੀ, ਕੋਈ ਇਸ ਤਰ੍ਹਾਂ ਦਾ ਕੋਈ ਉਤੇਜਿਤ ਨਾਰਾ ਨਹੀਂ ਲੱਗਿਆ, ਕੋਈ ਹੋਰ ਮਤਲਬ ਕਿਸੇ ਦੀ ਇਸ ਤਰ੍ਹਾਂ ਦੀ ਗੱਲ ਨਹੀਂ ਕਹੀ, ਕੋਈ ਕਹਿ ਸਕਦਾ ਕਿ ਕੋਈ ਭੜਕਾਟ ਵਾਲੀ ਗੱਲ ਉੱਥੇ ਹੋਈ ਹੋਵੇ। ਸੋ ਜੇ ਐਡਾ ਵੱਡਾ ਸਮਾਗਮ ਸ਼ਾਂਤਮਈ ਪੂਰਨ ਢੰਗ ਦੇ ਨਾਲ ਸਮਾਪਤ ਹੋ ਸਕਦਾ, ਅਤੇ ਫਿਰ ਜਿਹੜਾ ਕੋਟਕਪੂਰੇ 'ਚ ਸਮਾਗਮ ਹੋ ਰਿਹਾ ਸੀ, ਜਿੱਥੇ ਸੰਗਤਾਂ ਸਿਰਫ ਅਤੇ ਸਿਰਫ ਜਾਪ ਕਰ ਰਹੀਆਂ ਸੀ, ਉਹ ਸਰਕਾਰ ਵੀ ਜਾਣਦੀ ਸੀ, ਉਹ ਪ੍ਰਸ਼ਾਸਨ ਵੀ ਜਾਣਦਾ ਸੀ, ਉਹ ਆਮ ਲੋਕ ਵੀ ਉੱਥੇ ਦੇਖ ਰਹੇ ਸੀ ਲੰਘਦੇ ਕਰਦੇ, ਫਿਰ ਉਸ ਸ਼ਾਂਤਮਈ ਢੰਗ ਦੇ ਨਾਲ ਜਾਪ ਕਰਦੀਆਂ ਸੰਗਤਾਂ 'ਤੇ ਗੋਲੀ ਚਲਾਉਣ ਦੀ ਨੌਬਤ ਕਿਉਂ ਆਈ? ਸੋ ਇਹ ਜਿਹੜੀ ਗੱਲ ਤੁਸੀਂ ਬਹੁਤ ਵੱਡੀ ਖੜੀ ਕੀਤੀ ਆ ਕਿ ਇਹ ਕੰਪੈਰੀਜ਼ਨ ਜਿਹੜਾ ਸਰਕਾਰ ਦੇ ਸਾਹਮਣੇ ਆ ਕਿ ਸਿੱਖ ਸੰਗਤਾਂ ਨੇ, ਜਿਨ੍ਹਾਂ ਨੂੰ ਤੁਸੀਂ ਦੁਨੀਆ ਦੇ ਸਾਹਮਣੇ ਇਹ ਦਿਖਾਉਣਾ ਚਾਹੁੰਦੇ ਸੀ ਕਿ ਉਹਨਾਂ ਨੇ ਹੁੱਲੜਬਾਜ਼ੀ ਕੀਤੀ ਅਤੇ ਸਾਨੂੰ ਗੋਲੀ ਚਲਾਉਣੀ ਪਈ, ਇਹੀ DGP ਜੀ ਦੀ ਅੱਜ ਇਹਨਾਂ ਨੇ ਛੁੱਟੀ ਕੀਤੀ ਆ ਸਮੇਤ ਸੈਣੀ ਦੀ, ਜਦੋਂ ਕੋਰ ਕਮੇਟੀ ਦੀ ਅਕਾਲੀ ਦਲ ਦੀ ਮੀਟਿੰਗ ਹੋਈ ਉਹਦੇ 'ਚ ਆ ਕੇ ਵੀ ਇਹਨੇ ਕਿਹਾ ਕਿ ਜਿਹੜੀ ਅਸੀਂ ਗੋਲੀ ਚਲਾਈ ਆ ਉਹ ਸਾਡੀ ਮਜਬੂਰੀ ਬੜੀ, ਉਸ ਮੌਕੇ ਦੀ ਨਜ਼ਾਕਤ ਸੀ, ਉਹ ਹਾਲਾਤ ਇਸ ਤਰ੍ਹਾਂ ਦੇ ਬੇਕਾਬੂ ਹੋ ਰਹੇ ਸੀ ਕਿ ਸਾਨੂੰ ਉਹ ਗੋਲੀ ਚਲਾਉਣੀ ਪਈ, ਪਰੰਤੂ ਅੱਜ ਤਾਂ ਉਹਦੀ ਛੁੱਟੀ ਹੋ ਗਈ, ਪਰੰਤੂ ਫਿਰ ਵੀ ਉਹਨੂੰ ਪੁੱਛਿਆ ਜਾਣਾ ਚਾਹੀਦਾ ਕਿ ਇੱਕ ਸੰਗਤਾਂ ਨੇ ਜਿਹੜੀਆਂ ਰੋਸ ਲੈ ਕੇ ਆਉਂਦੀਆਂ ਨੇ ਸ਼ਹੀਦਾਂ ਦੇ ਸਮਾਗਮ 'ਤੇ, ਕੋਈ ਬਿਨਾਂ ਰੋਸ ਤੋਂ ਤਾਂ ਆਉਂਦਾ ਨਹੀਂ,
एड्डी दूरों दूरों एड्डी वड्डी गिणती में आईया तो वो रोस लैके संगत आईया ने, परंतु उस दे बावजूद पूर्ण शांतमई ढंग दे नाल वो समागम आ जिहड़ा नेपरे चढ़दा पुलिस की हाजरी तो बिना। सो इस गल का जवाब आ जिहड़ा वो प्रकाश सिंह बादल नूं भी देना चाहिए, सुखबीर सिंह बादल नूं भी देना चाहिए, तो अज समेत सैनी नूं भी पूछा जाना चाहिए कि आखिर नूं जिहड़ियां संगतां दे सिर तुसीं ये हुल्लड़बाजी की गल करते भड़काऊ पुणे की गल करते हो, वो संगतां ने इन्ना शांतमई ढंग दे नाल ये समागम करके जिहड़ा जिहड़ा सिट्टा नतीजा कढ़िया उहदा जवाब कौन देऊगा। सो ये बहुत बड़ी मैं समझदा कि दुनिया के सामने एक उदाहरण आ जिहड़ी कौम ने, भावें कि हमेशा हुंदा कि कौम ने जबर का मुकाबला सबर नाल करदिया जिहड़ियां उदाहरण सिरजियां ने दुनिया विच होर कितरे उदाहरण नहीं, परंतु कल का जिहड़ा एड्डा वड्डा इकट्ठ आ जिहड़ा शांतमई ढंग दे नाल उहदी समाप्ति होनी उहदे एक बहुत वधिया नतीजे जिहड़े सामने आउणे ये अपने आप च बहुत वड्डी उदाहरण। वर्तमान संघर्ष, बादल कियां दा भविख ते 2017 दीआं चोणां, इन्हां सब नूं मिला के तुसीं की वेखदे हो? देखो बीबा, बहुत सारे लोग कहिंदे ने कि ये जिहड़ा वर्तमान संघर्ष है हौली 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 करके ठंडा होगा, फिर हौली हौली करके खत्म हो जाऊगा, जिवें जिवें दिन आ जिहड़े वह बीतते जाणगे, परंतु मैनू इस तरह की कोई संभावना जिहड़ी वह दिखाई नहीं दिती। बड़े देर दे बाद इस तरह के हालात पैदा हुए ने कि कौम ने अपने मन चो चीज़ आ जिहड़ी वह महसूस की है। सो जिस चीज़ नूं तुसीं मन तो महसूस करो वह चीज़ पीड़ का एहसास तुहानूं मन तो होवे वो पीड़ आ जिहड़ी वह छेती कीती नहीं जाती, वो चीज़ आ जिहड़ी जदों तक उस दे ते मलम नहीं लगती वो नहीं जाती। तो अगली गल जिहड़ी तुसीं कीती है कि बादल कहिंदा आपां भविख की होगा, सो बादल के कोशिश कर रहे ने DGP नूं बदलता, समेत सैनी नूं बदलता, पंज प्यारियां नूं बहाल करता, इस तरह मतलब होर बहुत सारियां गल्लां ने जिहड़ियां वो निरंतर करन दी कोशिश कर रहे ने कि संगतां दे विच जिहड़ा गुस्सा है उहनूं ठंडा किया जाए, परंतु नाल दी नाल जिहड़ा कुछ एक कदम वह चंगा पुटदे ने ते नाल दी नाल दूसरा कदम आ जिहड़ा वह ना पक्की पिछे वाले पासे आ जांदा। तो जिहड़ी असीं गल करदे आ कि कुदरत आ जिहड़ी वह अपना एक कौतक दिखा रही है, जदों किसी पापी का अंत आउंदा ते उहदी जिहड़ी सोच आ वह प्रिष्टी जांदी आ। सो बादल क्या ने कल दी तरीक दे विच दो गल्लां जिहड़ियां कीतियां, मैं समझा कि तीजी गल भी असीं विच ही लै लईए। पहला उन्होंने DGP समेत सैनी जिन्हों कौम नफरत करती है उन्होंने हटाया, दूसरा पांच प्यारियां दी बहाली की, तीसरा जिहड़ा बरगाड़ी पिंड दे विच शहीद दी समागम होया उहदे नेड़े तेड़े पुलिस आ जिहड़ी उह किधरे नहीं गई, किधरे रुकावटां नहीं खड़ियां कीतियां, कुछ नहीं कीता। परंतु नाल दी नाल अज साडे कोल जिहड़ी इक खबर आ रही आ कि उन्होंने ज्ञानी पिंदरपाल सिंह जिहड़े अपने दरबार साहब तो जिन्हां दी कथा है जिहड़ी उहदा प्रोग्राम आ जिहड़ा वह बनिया होया चल रही है, वह उन्होंने शर्तां लातियां कि तुसीं अपनी कथा दे विच आ गल्लां ने जिहड़ियां जिहड़ियां कौम नूं इह आ याद करवाउंदियां ने वर्तमान संघर्ष आ जिहड़ा इह नहीं करनियां। तो उन्होंने इस गल तो जवाब देता कि कथा है जिहड़ी वह जो तुसी गुरबाणी की कथा करते हो तो जिस तरह गुरबाणी सेध देती है उस सेध नूं संगतां नूं परपक कराउण दे लई जिहड़ियां वर्तमान हालात ने उन्हां दी उदाहरण देनी पैंदी ही पैंदी है। गुरु साहब ने भी दित्ती है उस वेले, तो अज असी जिहड़े कथावाचक आ सानूं भी उस संदर्भ दे विच जे उह कुछ वर्तमान समय दे विच वापर रहा उहदी उदाहरण आ जिहड़ी उह देनी पैंदी है। सो इस तरह दीआं किसे शर्तां दे अधीन मैं कथा नहीं करूँगा। सो उन्हां दी अज कथा दी जिहड़ी बारी सी उह कट के शायद ज्ञानी जगतार सिंह होरां तों उह कथा उस वेले करवाई गई। सो इस तरह दीआं जिहड़ियां घटनावां निरंतर कि एक कदम वह चंगे पासे चुक दिया ते नाल दी नाल दूजा कदम आ जिहड़ा वह माड़े पासे ना पक्खी पासे, सो गल मुड़ के उत्थे दी उत्थे आ खड़दी आ कि जिहड़ी आपां पहलां गल कीती आ कि जदों इहनां दी बुद्धि आ जिहड़ी वह प्रेस्टी जा चुकी आ ते वह उस दे कारण इहनां दी जिहड़ी खात्मे वाले पासे गल आ जिहड़ी वह निरंतर चलदी जा रही आ। ते अगली जिहड़ी तुसीं गल कीती आ कि पहला संघर्ष दा भविख, बादलों का भविख, दो तीजी गल तुसीं कीती आ 2017 दीआं चोणां। सो अज असी एक गल आ जिहड़ी मैं समझदा कि भावें बहुत सारे राजसी माहर आम लोग भी गल करदे ने कि
ਕਾਂਗਰਸ ਆ ਜਿਹੜੀ ਉਹਦੇ 'ਚ ਫੁੱਟ ਆ, ਉਹ ਕੈਪਟਨ ਅਮਰਿੰਦਰ ਸਿੰਘ ਨੂੰ ਪ੍ਰਧਾਨ ਬਣਾਉਂਦੀ ਆ ਜਾਂ ਨਹੀਂ ਬਣਾਉਂਦੀ, ਜੇ ਨਹੀਂ ਬਣਾਉਂਦੀ ਤਾਂ ਕੈਪਟਨ ਅਮਰਿੰਦਰ ਸਿੰਘ ਆਪਣੀ ਪਾਰਟੀ ਬਣਾਉਂਦਾ ਜਾਂ ਨਹੀਂ ਬਣਾਉਂਦਾ, ਆਪ ਆ ਜਿਹੜੀ ਉਹ ਦੋ ਧੜਿਆਂ ਦੇ ਵਿੱਚ ਵੰਡੀ ਹੋਈ ਆ। ਅਤੇ ਜਿਸ ਤਰ੍ਹਾਂ ਕੱਲ੍ਹ ਘਟਨਾ ਵਾਪਰੀ ਆ ਬਰਗਾੜੀ ਦੇ ਵਿੱਚ ਸਮਾਗਮ ਦੇ ਵਿੱਚ, ਆਪ ਦਾ ਜਿਹਨੂੰ ਉਹ ਮੁੱਖ ਮੰਤਰੀ ਵਜੋਂ ਪੇਸ਼ ਕਰਨਾ ਚਾਹੁੰਦੇ ਆ ਭਗਵੰਤ ਮਾਨ, ਉਹ ਮਤਲਬ ਉਸ ਸ਼ਹੀਦਾਂ ਦੇ ਸਮਾਗਮ ਦੇ ਵਿੱਚ ਸ਼ਰਾਬ ਪੀ ਕੇ ਪਹੁੰਚਦਾ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਸੋ ਇਹਨਾਂ ਲੋਕਾਂ ਤੋਂ ਮਤਲਬ ਵੀ ਕੀ ਉਮੀਦ ਕੀਤੀ ਜਾ ਸਕਦੀ ਹੈ? ਸੋ ਬਾਦਲ ਕਿ ਇਹ ਵੀ ਆਮ ਲੋਕ ਇਹ ਵੀ ਗੱਲ ਕਰਦੇ ਨੇ ਕਿ ਆਪ ਆ ਜਿਹੜੀ ਉਹਦੇ ਵਿੱਚ ਵੀ ਪੱਟ ਉਤਾੜਾ ਅਤੇ ਉਹਦਾ ਗ੍ਰਾਫ ਵੀ ਥੱਲੇ ਜਾ ਰਿਹਾ। ਅਤੇ ਜਿਹੜੀਆਂ ਪੰਥਕ ਧਿਰਾਂ ਨੇ, ਭਾਵੇਂ ਕੱਲ੍ਹ ਜਿਸ ਤਰ੍ਹਾਂ ਇੱਕ ਪਲੇਟਫਾਰਮ 'ਤੇ ਇਕੱਠੀਆਂ ਹੋਈਆਂ ਨੇ, ਅਤੇ ਆਉਣ ਵਾਲੀ 10 ਤਰੀਕ ਨੂੰ ਜਿਹੜਾ ਸਰਬੱਤ ਖਾਲਸਾ ਸੱਦਿਆ ਗਿਆ, ਉਹਦਾ ਜਿਹੜੇ ਨਤੀਜੇ ਆਉਣਗੇ, ਉਹ ਤੋਂ ਬਾਅਦ ਪੰਥਕ ਧਿਰਾਂ ਬਾਰੇ ਅਸੀਂ ਕੋਈ ਗੱਲ ਆ ਜਿਹੜੀ ਉਹ ਪੱਕੇ ਰੂਪ ਦੇ ਵਿੱਚ ਠੋਸ ਰੂਪ ਵਿੱਚ ਕਰ ਸਕਾਂਗੇ। ਪਰੰਤੂ ਲੋਕਾਂ ਨੂੰ ਲੱਗਦਾ ਕਿ ਇਹ ਮਤਲਬ ਬਣ ਬਣ ਦੀ ਜਿਹੜੀ ਲੱਕੜੀ ਆ ਇਹ ਇਕੱਠੀ ਹੋਣੀ ਸੰਭਵ ਨਹੀਂ। ਅਤੇ ਕਈ ਵਾਰ ਉਹ ਇਹ ਵੀ ਕਹਿ ਦਿੰਦੇ ਨੇ ਕਿ ਜਦੋਂ ਪੰਜਾਬ ਦੇ ਇਹ ਹਾਲਾਤ ਨੇ ਕਿ ਕੋਈ ਤੀਜਾ ਬਦਲ ਆ ਜਿਹੜਾ ਉਹ ਉੱਭਰਦਾ ਹੀ ਦਿਖਾਈ ਨਹੀਂ ਦਿੰਦਾ, ਕਿ ਕਿਤੇ ਬਾਦਲ ਕੇ ਫੇਰ ਨਾ ਜਾਣ। ਪਰੰਤੂ ਮੈਂ ਇਸ ਗੱਲ ਦੇ ਲਈ ਮਤਲਬ ਪੂਰੇ ਦਾਅਵੇ ਦੇ ਨਾਲ ਇਹ ਗੱਲ ਕਹਿ ਸਕਦਾ ਵਾਂ, ਮਤਲਬ ਇੱਕ ਸਟਾਮ 'ਤੇ ਵੀ ਲਿਖ ਕੇ ਦੇ ਸਕਦਾ ਕਿ ਪੰਜਾਬ ਦੇ ਲੋਕ ਇਸ ਵੇਲੇ ਇੱਕ ਫੈਸਲਾ ਜ਼ਰੂਰ ਕਰ ਚੁੱਕੇ ਨੇ। ਉਹ ਲੈ ਕੇ ਕਿਹਨੂੰ ਆਉਣਗੇ, ਇਹ ਇਸ ਗੱਲ ਦਾ ਮੈਂ ਅੱਜ ਦੀ ਤਰੀਕ ਦੇ ਵਿੱਚ ਕੋਈ ਦਾਅਵਾ ਨਹੀਂ ਕਰਦਾ। ਪਰੰਤੂ ਬਾਦਲਾਂ ਨੂੰ ਉਹ 2017 'ਚ ਪੰਜਾਬ ਦੀ ਸਤਾ ਤੋਂ ਲਾਉਣਗੇ ਹੀ ਲਾਉਣਗੇ, ਇਹ ਗੱਲ ਪੱਕੀ ਆ, ਕੰਧ 'ਤੇ ਲਿਖਿਆ ਸੱਚ ਆ। ਇਹ ਮੈਂ 2017 ਦੀਆਂ ਚੋਣਾਂ ਦਾ ਜਿਹੜਾ ਇੱਕ ਭਵਿੱਖਬਾਣੀ ਆ ਉਹ ਅੱਜ ਦੀ ਤਰੀਕ 'ਚ ਜ਼ਰੂਰ ਕਰ ਸਕਦਾ ਕਿ 2017 ਦੀਆਂ ਚੋਣਾਂ 'ਚ ਬਾਦਲਾਂ ਦਾ ਬੋਰੀਆ ਬਿਸਤਰਾ ਜਿਹੜਾ ਇਹ ਲਪੇਟਿਆ ਜਾਊਗਾ, ਇਹ ਪੱਕਾ। ਅਤੇ ਤਾਜ ਕਿਹਦੇ ਸਿਰ 'ਤੇ ਆਊਗਾ ਇਹ ਹਾਲੇ ਮੈਂ ਇਸ ਬਾਰੇ, ਇਹ ਕਿਉਂਕਿ ਸਮੇਂ ਦੇ ਗਰਭ 'ਚ ਆ, ਜਦੋਂ ਤੱਕ ਬਦਲ ਸਾਡੇ ਸਾਹਮਣੇ ਉੱਭਰ ਕੇ ਨਹੀਂ ਆਉਂਦੇ ਉਦੋਂ ਤੱਕ ਅਸੀਂ ਇਸ ਬਾਰੇ ਕੋਈ ਟਿੱਪਣੀ ਆ ਜਿਹੜੀ ਉਹ ਨਹੀਂ ਕਰ ਸਕਦੇ। ਪੰਜਾਬ ਦੇ ਲੋਕ ਅਤੇ ਸਿੱਖ ਕੌਮ ਸੁੱਤੀ ਹੈ, ਇਸ ਗੱਲ ਨੂੰ ਸਾਰੇ ਹੀ ਮਹਿਸੂਸ ਕਰਦੇ ਸਨ, ਪਰੰਤੂ ਕੁਦਰਤ ਦੇ ਭੇਤਾਂ ਦਾ ਕਿਸੇ ਨੂੰ ਪਤਾ ਨਹੀਂ ਹੁੰਦਾ ਅਤੇ ਕੁਦਰਤ ਨੇ ਇਸ ਗੱਲ ਦਾ ਸਬੂਤ ਵੀ ਦਿੱਤਾ ਹੈ। ਗੁਰੂ ਮਹਾਰਾਜ ਜੀ ਨੇ ਜਿਸ ਤਰ੍ਹਾਂ ਆਪਣੇ ਪਿੰਡੇ ਦੇ ਦੁੱਖ ਹੰਢਾ ਕੇ ਸੁੱਤੀ ਕੌਮ ਨੂੰ ਜਗਾਇਆ ਹੈ, ਅਸੀਂ ਉਮੀਦ ਕਰਦੇ ਹਾਂ ਕਿ ਕੌਮ ਇਸ ਸੰਘਰਸ਼ ਜਿੱਤ ਜ਼ਰੂਰ ਪ੍ਰਾਪਤ ਕਰੇਗੀ ਅਤੇ ਇਸ ਸੰਘਰਸ਼ ਨੂੰ ਜਿੱਤ ਦੀਆਂ ਬਰੂਹਾਂ 'ਤੇ ਲੈ ਕੇ ਜਾਣ ਲਈ ਸਦਾ ਜਾਗਦੀ ਰਹੇਗੀ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ, ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫਿਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।